हर ऐतवार नूं बनता पिज्जा जी 12 तो लैके 2 बजे तक। कदों तो शुरुआत हुई है इहनूं? भाजी 5-6 साल हो चले आ। ਤੁਸੀਂ ਖਾਸ ਆ, ਤੁਸੀਂ ਇਹ ਜਿਹੜਾ ਗਰੁੱਪ ਆ ਇਹ ਸਾਰਾ ਪੀਜ਼ੇ ਵਾਲਾ ਗਰੁੱਪ ਆ? ਪੀਜ਼ਾ ਕਰੂ ਵੀ ਆ ਜੀ ਬਸ ਇਹ ਨਾ। ਹਾਂਜੀ, ਚੀਜ਼ ਪੀਜ਼ਾ ਤੇ ਵੈਜੀ ਪੀਜ਼ਾ ਜੀ। ਗੁਰਦੁਆਰਾ ਸਾਹਿਬ ਲੈਂਕਰਸ਼ੈਮ ਦੇ ਲੰਗਰ ਹਾਲ ਦੇ ਵਿੱਚ ਇਸ ਟਾਈਮ ਮੌਜੂਦ ਆ, ਜਿੱਥੇ ਕਿ ਪੀਜ਼ੇ ਦੀ ਸੇਵਾ ਜਿਹੜੀ ਉਹ ਚੱਲ ਰਹੀ ਆ। ਪੀਜ਼ੇ ਦੀ ਮਸ਼ੀਨ ਤੁਸੀਂ ਦੇਖ ਸਕਦੇ ਆ ਪਿੱਛੇ ਆਪਣੇ ਲੱਗੀ ਹੋਈ ਆ। ਸੋ ਸੇਵਾ ਜਿਹੜੀ ਇੱਥੇ ਚੱਲ ਰਹੀ ਆ, ਉਹਨਾਂ ਦੇ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ? ਕਮਲਜੀਤ ਸਿੰਘ ਹੈ ਜੀ। ਸੋ ਇੱਥੇ ਹਰ ਐਤਵਾਰ ਨੂੰ ਫਿਰ ਇੱਦਾਂ ਹੀ ਸੇਵਾ ਚੱਲਦੀ ਹੈ ਪੀਜ਼ੇ ਦੀ? ਹਾਂਜੀ ਹਾਂਜੀ ਹਾਂਜੀ, ਹਰ ਐਤਵਾਰ ਨੂੰ ਬਣਦਾ ਪੀਜ਼ਾ ਜੀ 12 ਤੋਂ ਲੈ ਕੇ 2 ਵਜੇ ਤੱਕ। ਕਦੋਂ ਤੋਂ ਸ਼ੁਰੂਆਤ ਹੋਈ ਹੈ? ਇਹਨੂੰ ਭਾਜੀ 5-6 ਸਾਲ ਹੋ ਚੱਲੇ ਆ। ਪਹਿਲਾਂ ਅਸੀਂ ਫਰਾਈਡੇ ਨੂੰ ਵੀ ਬਣਾਉਂਦੇ ਸੀ, ਪਰ ਹੁਣ ਫਰਾਈਡੇ ਨੂੰ ਨਹੀਂ ਬਣਾਉਂਦੇ, ਹੁਣ ਸੰਡੇ ਨੂੰ ਬਣਦਾ ਇਕੱਲਾ। ਹਾਂਜੀ। ਸੋ ਸੰਗਤਾਂ ਦਾ ਕਿੱਦਾਂ ਉਤਸ਼ਾਹ ਰਹਿੰਦਾ ਹੈ, ਕਿੱਦਾਂ ਸੰਗਤਾਂ ਕਿੱਦਾਂ ਆਉਂਦੀਆਂ ਨੇ? ਸੰਗਤਾਂ ਜੀ ਕਾਫੀ, ਸੰਗਤ ਰੌਣਕ ਆ ਕਾਫੀ। ਵੇਖੋ ਤੁਸੀਂ ਅੱਜ ਵੀ ਨਾ, ਸੰਗਤ ਵਾਧੂ ਸੰਗਤ ਆ। ਹਾਂਜੀ, ਬਹੁਤ ਸੰਗਤ ਆਉਂਦੀ ਹੈ। ਤੁਸੀਂ ਖਾਸ ਆ, ਤੁਸੀਂ ਇਹ ਜਿਹੜਾ ਗਰੁੱਪ ਆ ਇਹ ਸਾਰਾ ਪੀਜ਼ੇ ਵਾਲਾ ਗਰੁੱਪ ਆ? ਪੀਜ਼ਾ ਕਰੂ ਵੀ ਆ ਜੀ ਬਸ ਇਹ ਨਾ। ਹਾਂਜੀ, ਕਿ ਸਾਈਡ ਤੇ ਫਿਰ ਪੀਜ਼ੇ ਦਾ ਹੁੱਦਾਂ ਵੀ ਕੰਮ ਹੈ ਜਾਂ ਸਿਰਫ ਇੱਥੇ ਹੀ? ਨਹੀਂ, ਇੱਥੇ ਹੀ ਆ ਜੀ। ਇੱਥੇ ਸੇਵਾ ਹੀ ਹੈ ਜੀ, ਇਕੱਲੀ ਸੇਵਾ ਹੀ? ਨਹੀਂ, ਇੱਥੇ ਬਾਜੀ ਸੇਵਾ ਇੱਥੇ ਹੀ ਆ। ਵੀਰ ਜੀ, ਤੁਸੀਂ ਕੀ ਕੁਛ ਕਹਿਣਾ ਚਾਹੁੰਦੇ? ਬਸ ਸੇਵਾ ਹੀ ਆ ਸਰ। ਠੀਕ ਹੈ ਜੀ। ਸੋ ਇਹ ਸਾਡੇ ਜਿਹੜੇ ਪੀਜ਼ੇ ਆ, ਸੋ ਕਿਹੜੇ ਕਿਹੜੇ ਤਰ੍ਹਾਂ ਦਾ ਪੀਜ਼ਾ? ਇਕੱਲਾ ਚੀਜ਼ ਪੀਜ਼ਾ ਜਾਂ ਕਿੱਦਾਂ ਕਿੱਦਾਂ? ਚੀਜ਼ ਪੀਜ਼ਾ ਤੇ ਵੈਜੀ ਪੀਜ਼ਾ ਜੀ। ਹਾਂਜੀ, ਬਸ ਬਾਕੀ ਕੋਈ ਨਹੀਂ, ਤੁਹਾਨੂੰ ਪਤਾ ਹੀ ਆ। ਨਹੀਂ, ਉਹ ਤਾਂ ਆਬਵੀਅਸ ਜੀ ਗੱਲ ਆ। ਮੈਂ ਕਿਹਾ ਵੀ ਵੈਜੀ ਦੇ ਵਿੱਚ ਵੀ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ, ਸੋ ਪਰ ਇੱਕੋ ਤਰ੍ਹਾਂ ਦਾ ਹੀ ਰੱਖਿਆ? ਇੱਕੋ ਤਰ੍ਹਾਂ ਦਾ, ਕਈ ਹੁਣ ਜਿੱਦਾਂ ਕਹਿੰਦੇ ਮਿਰਚਾਂ ਨਾ ਪਾਇਓ ਜਾਂ ਨਾ ਪਾਇਓ, ਫਿਰ ਉਹ ਨਹੀਂ ਪਾਈਦੀ। ਠੀਕ ਆ, ਕਸਟਮਾਈਜ਼ ਕਰ ਦਿੰਦੇ? ਹਾਂਜੀ ਹਾਂਜੀ ਹਾਂਜੀ। ਜਿੱਦਾਂ ਵੀ ਕੋਈ ਸ਼ਰਧਾਲੂ ਕਹਿੰਦਾ ਵੀ ਮੈਂ ਬਿਨਾਂ ਮਿਰਚਾਂ ਤੋਂ ਲੈਣਾ ਜਾਂ ਬਿਨਾਂ ਕੋਈ ਪਿਆਜ਼ ਤੋਂ ਲੈਣਾ, ਅਸੀਂ ਉਸ ਹਿਸਾਬ ਨਾਲ ਬਣਾ ਕੇ ਦੇ ਦੇ। ਸੋ ਕਿੰਨੇ ਕੁ ਪੀਜ਼ੇ ਜਿਹੜੇ ਆ ਤੁਹਾਡੇ ਹਰ ਵੀਕਐਂਡ ਦੇ ਉੱਤੇ ਜਾਂ ਜਿੱਦਾਂ ਅੱਜ ਦਾ ਖਾਸ ਦੇਣਾ, ਕਿੰਨੇ ਕੁ ਪੀਜ਼ੇ ਤੁਹਾਡੇ ਤਿਆਰ ਕਰਨੇ ਹੁੰਦੇ ਅੱਜ ਦੇ ਦਿਨ? ਅੱਜ ਤਾਂ ਭਾਅ ਜੀ 100 ਤੋਂ ਵੱਧ ਹੋਊਗਾ ਪੀਜ਼ਾ, ਆਲਮੋਸਟ 100-108। ਠੀਕ ਹੈ। ਅਤੇ ਪਰ ਅੱਜ 125 ਬਣਾਏ ਆ, ਵੇਖੋ ਸਾਰੇ ਲੱਗ ਜਾਣੇ ਆ। ਅਤੇ ਉੱਦਾਂ ਰੈਗੂਲਰਲੀ ਬਾਕੀ ਐਤਵਾਰ? ਐਤਵਾਰ ਨੂੰ ਜਿੱਦਾਂ 46-50 ਪੀਜ਼ੇ ਹੁੰਦੇ ਆ ਸਾਡੇ ਇਸ ਰੈਗੂਲਰਲੀ। ਤਾਂ ਬਹੁਤ ਧੰਨਵਾਦ ਜੀ, ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।